वक्त मीडिया। आइए ले चलते हैं आपको हिंदुस्तान के सूबे पंजाब के जिला जालंधर के नकोदर के KRM DAV कॉलेज में, जहां 16 नवंबर 2019 को सांझ अंबाला और द पोएट्री जंक्शन सहारनपुर ने मरहूम शायर पद्मश्री पंडित लभु राम जोश मलसियानी की याद में एक ऑल इंडिया मुशायरे को ऑर्गेनाइज किया। इस मुशायरे में विशेष योगदान रहा सांझ अंबाला के जनरल सेक्रेटरी और द पोएट्री जंक्शन सहारनपुर के अध्यक्ष प्रोफेसर सतीश चंद साहब का। इस मुशायरे में KRM DAV कॉलेज नकोदर के प्रिंसिपल अनुप कुमार साहब ने भी अपना विशेष योगदान दिया। सदरे मुशायरा रहे पद्मश्री डॉक्टर सुरजीत पात्र साहब। इस प्रोग्राम में द पोएट्री जंक्शन सहारनपुर से शहजाद अली और अनिल सिंह ने भी अपना विशेष योगदान दिया। खुशकिस्मती नाले कहिंदिया चंगा चंगा लग रहा कि पात्र साहब होरी जिथे नौकरी करके रिटायर होए ने, मैं उत्थे नौकरी कर रहा और इन्हां दे बीजे हुए बिरख दे फल साडी नस्ल खा रही। इन्हां ने जो इज्जत उत्थे कमाई उस इज्जत दा लाहा पंजाब एग्रीकल्चर यूनिवर्सिटी दे विच मेरी नस्ल नूं मिल रहा है। जे सानूं उत्थे कुछ लोग उस साइंस वाली यूनिवर्सिटी दे विच भी लिटरेचर वाले बंदिआं नूं थोड़ा जिहा इज्जत नाल एहतराम नाल देखदे ने तां उहदा जिहड़ा पूरे दा पूरा सेहरा पात्र साहब वल्लों कीते गए कम्मां नूं जांदा है। पंजाबी गज़ल एक पूरे दा पूरा नवां मोड़ कटदी है उर्दू गज़ल दे, जे बराबर नहीं तां घट्टो घट्ट उहदे नाल तुरन जोगी हुंदी है। उहदे विच सब तों वड्डा योगदान जे किसे शख्स दा है, जे किसे शायर दा है, तां उह सुरजीत पात्र होरां दा है। किसे समय इब्राहिम ज़ौक ने कहा सी मीर दे बारे, ना हुआ फिर ना हुआ मीर का अंदाज नसीब, ज़ौक यारों ने बहुत जोर गज़ल में मारा। बहुत सारे लोगों ने गज़ल विच बहुत कोशिश की पर पात्र साहब दे पतंग जिथे उड़े उस तो उस अरूज तो काफ़ी थले रह गई शायरी दियाँ वो सारिया बाकी तरबा। तो मैं बहुत ही सत्कार दे नाल अपने उस पुरखे नूं जिहड़े साडे विच शायरी दे रूप विच अजे भी सलामत ने ते सदा सलामत रहन, मैं बेनती करदा कि अज दे सदर सुरजीत पात्र जी तुहाडे नाल अपना कलाम सांझा करन। सुरजीत पात्र जी, बहुत प्यारे दोस्तों, प्यारे शायर कवि साहबान, पहले दिल करता सी कि हाशमी ही पढ़ते रहन ते सुनते रह, ते हुण जी करदा सी कि जोगिंदर योधा ही बोलता रहे, मेरिया सिफतां ही करता रहे था। सो बहुत खूबसूरत मुशायरा साडे शायर हमजा बिलाल सलमान जफर गुरदेव होनी हाशमी साहब जोगिंदर योधा प्रोफेसर चारू नहीं तो जी गल योधा ने शुरू ताड़िया बारे गल की मैं प्रोफेसर मोहन सिंह उन्होंने गल लगी। बहुत प्रोफेसर मोहन सिंह साढ़े सावे पत्र वाले बहुत मशहूर शायर है, तो उन्होंने किसी ने पूछा सी कि वैसे सब कुछ शायरी चो बचता भी है। तो वो कहने लगे कि मैं तेन एक टांगे वाले की गल सुना। उन्होंने किसी ने सवाल पूछा सी कि तेन कुछ बचता है चुप मैं, वो कहता इदा कि इन्ने पाड़ा हो जाता तो इन्ने मैं घोड़े दाना चाड़ दिना, बाकी कहता टांगे की मरम्मत पर कुछ खर्च आ जाता, कुछ कहना मैं शकीन आदमी हाँ पग भुगन गा के शमले वाले बन लेना, कहना पर तेन बचता की है, कहना मैं झूठे बचे झूठे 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 सफर ही बचता जी के सोए नहीं कैसे कि कवियां नूं ताड़ियां जां दाल की पीती ही कमाई होती है, मतलब यही है कि
ਪਰ ਪੰਜਾਬ ਨੂੰ ਮੈਂ ਕਹਿੰਦਾ ਕਿ ਪੰਜਾਬ ਪੰਜਾਬ ਜ਼ਿਆਦਾ ਕੀਰਤਨ ਸੁਣਦਾ ਆਦੀ ਹੈ ਉਹਦੇ ਵਿੱਚ ਦਾਦ ਨਹੀਂ ਹੁੰਦੀ ਉਹ ਤਾਂ ਦਿਲ 'ਚ ਬਸ ਡਰਦਾ ਅਤੇ ਕਈ ਸ਼ੇਰ ਕੱਲ੍ਹ ਨੂੰ ਜਾ ਕੇ ਸਮਝ ਆਉਂਦੇ ਆ ਅਤੇ ਮੈਂ ਪਹਿਲਾਂ ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰੋਫੈਸਰ ਸਤੀਸ਼ ਚੰਦਰ ਹੋਣਾ ਦਾ ਔਰ ਬਿਲਾਲ ਜੀ ਦਾ ਜਿਹਨਾਂ ਦਾ ਪੋਇਟਰੀ ਜੰਕਸ਼ਨ ਔਰ ਅੰਬਾਲਾ ਸਾਂਝ ਔਰ ਇਹ ਕਾਲਜ ਪ੍ਰੋਫੈਸਰ ਪ੍ਰਿੰਸੀਪਲ ਡਾਕਟਰ ਅਨੂਪ ਕੁਮਾਰ ਜੀ ਉਹ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਅਤੇ ਮੈਂ ਜੋਸ਼ ਮਲਸੀਆਂ ਸਾਹਿਬ ਦੇ ਦੋ ਸ਼ੇਅਰ ਜਿਹੜੇ ਮੈਨੂੰ ਬਹੁਤ ਇੱਕੋ ਗਜ਼ਲ ਪੜ੍ਹਦਾ ਪੜ੍ਹਦੇ ਸੀ ਮੈਨੂੰ ਉਹ ਇੱਕ ਖਾਸ ਕਰਕੇ ਮੈਨੂੰ ਬਹੁਤ ਸ਼ੇਅਰ ਅੱਛਾ ਲੱਗਾ ਉਹਦਾ ਉਹਨਾਂ ਦੀ ਗਜ਼ਲ ਇੱਦਾਂ ਹੈ ਕਿ ਉਹਦੇ ਸ਼ੇਅਰ ਹੈ ਕਿ ਮੇਰੀ ਬੇਕਰਾਰੀ ਕਹਿਤੇ ਹੈ ਉਹ ਨਿਕਲਦਾ ਹੈ ਦਮ ਤੋਂ ਨਿਕਲਦਾ ਰਹੇ ਕਿਆ ਬਾਤ ਕਿਆ ਬਾਤ ਕਿਆ ਬਾਤ ਮੇਰੀ ਬੇਕਰਾਰੀ ਕਹਿਤੇ ਹੈ ਉਹ ਨਿਕਲਦਾ ਹੈ ਦਮ ਤੋਂ ਨਿਕਲਦਾ ਰਹੇ ਹਰ ਇੱਕ ਦਿਲ ਪੇ ਚਮਕੇ ਮੁਹੱਬਤ ਕਾ ਦਾਗ ਜੀ ਇਹ ਸ਼ੇਰ ਬਹੁਤ ਹੀ ਅੱਛਾ ਹੈ ਹਰ ਇੱਕ ਦਿਲ ਪੇ ਚਮਕੇ ਮੁਹੱਬਤ ਕਾ ਦਾਗ ਇਹ ਸਿੱਕਾ ਜ਼ਮਾਨੇ ਪੇ ਚਲਤਾ ਇਹ ਸਿੱਕਾ ਜ਼ਮਾਨੇ ਮੇ ਚਲਤਾ ਰਹੇ ਸੋ ਮੁਹੱਬਤ ਦਾ ਸਿੱਕਾ ਚੱਲਦਾ ਸ਼ਾਇਰੀ ਵਿੱਚ ਵੀ ਚੱਲਦਾ ਜ਼ਮਾਨੇ 'ਚ ਵੀ ਚੱਲਦਾ ਤੋ ਮੈਂ ਤੈਨੂੰ ਬਸ ਦੋ ਛੋਟੇ ਛੋਟੀਆਂ ਨਜ਼ਮਾਂ ਬਹੁਤਿਆਂ ਨੇ ਸ਼ਾਇਦ ਮੇਰੀਆਂ ਨਜ਼ਮਾਂ ਸੁਣੀਆਂ ਵੀ ਹੋਈਆਂ ਪਰ ਮੈਂ ਹੁਣ ਜਿਹੜੀ ਮੈਨੂੰ ਯਾਦ ਆ ਰਹੀ ਸੀ ਸੋ ਇੱਕ ਮੇਰੀ ਛੋਟੀ ਜਿਹੀ ਨਜ਼ਮ ਹੈ ਕਿ ਇੱਕ ਲਰਜ਼ ਦਾ ਨੀਰ ਸੀ ਇੱਕ ਲਰਜ਼ ਦਾ ਨੀਰ ਸੀ ਉਹ ਮਰ ਕੇ ਪੱਥਰ ਹੋ ਗਿਆ ਕੀ ਬਾਤ ਇੱਕ ਲਰਜ਼ ਦਾ ਨੀਰ ਸੀ ਉਹ ਮਰ ਕੇ ਪੱਥਰ ਹੋ ਗਿਆ ਦੂਸਰਾ ਇਸ ਹਾਦਸੇ ਤੋਂ ਡਰ ਕੇ ਪੱਥਰ ਹੋ ਗਿਆ ਇੱਕ ਲਰਜ਼ ਦਾ ਨੀਰ ਸੀ ਉਹ ਮਰ ਕੇ ਪੱਥਰ ਹੋ ਗਿਆ ਦੂਸਰਾ ਇਸ ਹਾਦਸੇ ਤੋਂ ਡਰ ਕੇ ਪੱਥਰ ਹੋ ਗਿਆ ਤੀਸਰਾ ਇਸ ਹਾਦਸੇ ਨੂੰ ਕਰਨ ਲੱਗਾ ਸੀ ਬਿਆਨ ਤੀਸਰਾ ਇਸ ਹਾਦਸੇ ਨੂੰ ਕਰਨ ਲੱਗਾ ਸੀ ਬਿਆਨ ਉਹ ਕਿਸੇ ਪੱਥਰ ਦੇ ਘੂਰਨ ਕਰਕੇ ਪੱਥਰ ਹੋ ਗਿਆ ਉਹ ਕਿਸੇ ਪੱਥਰ ਦੇ ਘੂਰਨ ਕਰਕੇ ਪੱਥਰ ਹੋ ਗਿਆ ਇੱਕ ਸ਼ਾਇਰ ਬਚ ਰਿਹਾ ਇੱਕ ਸ਼ਾਇਰ ਬਚ ਰਿਹਾ ਸੰਵੇਦਨਾ ਸੰਗ ਲਰਜ਼ ਦਾ ਇੱਕ ਸ਼ਾਇਰ ਬਚ ਰਿਹਾ ਸੰਵੇਦਨਾ ਸੰਗ ਲਰਜ਼ ਦਾ ਇੰਨੇ ਪੱਥਰ ਉਹ ਤੇ ਗਿਣਤੀ ਕਰਕੇ ਪੱਥਰ ਹੋ ਗਿਆ ਔਰ ਇੱਕ ਛੋਟੀ ਜੀ ਨਜ਼ਮ ਪੰਜਾਬ ਬਾਰੇ ਮੈਂ ਬੜੀ ਉਦਾਸ ਦਿਨਾਂ 'ਚ ਪਹਿਲਾਂ ਫਿਰ ਉਸ ਨੂੰ ਪੱਤੇ ਪਿੰਗਰ ਮੈਂ ਲਿਖਿਆ ਸੀ ਕਿ ਮਾਤਮ ਹਿੰਸਾ ਖੌਫ ਬੇਬਸੀ ਤੇ ਅਨਿਆਂ ਮਾਤਮ ਹਿੰਸਾ ਖੌਫ ਬੇਬਸੀ ਤੇ ਅਨਿਆਂ ਇਹਨੇ ਅੱਜ ਕੱਲ੍ਹ ਮੇਰੇ ਪੰਜਾਂ ਦਰਿਆਵਾਂ ਦੇ ਨਾਮ ਮਾਤਮ ਹਿੰਸਾ ਖੌਫ ਬੇਬਸੀ ਤੇ ਅਨਿਆਂ ਇਹਨੇ ਅੱਜ ਕੱਲ੍ਹ ਮੇਰੇ ਪੰਜਾਂ ਦਰਿਆਵਾਂ ਦੇ ਨਾਂ ਜੋ ਹੁੰਦੇ ਸਨ ਸਤਲੁਜ ਬਿਆਸਾ ਰਾਵੀ ਜੇਹਲਮ ਅਤੇ ਚਨਾਬ ਜੋ ਹੁੰਦੇ ਸਨ ਸਤਲੁਜ ਬਿਆਸਾ ਰਾਵੀ ਜੇਹਲਮ ਅਤੇ ਚਨਾਬ ਪਰ ਜਿਹੜੇ ਇੱਕ ਦਿਨ ਹੋਵਣਗੇ ਰਾਗ ਸ਼ਾਇਰੀ ਹੁਸਨ ਮੁਹੱਬਤ ਅਤੇ ਨਿਆਂ ਮੇਰੇ ਪੰਜਾਂ ਦਰਿਆਵਾਂ ਦੇ ਨਾਂ ਪੰਜਾਂ ਦਰਿਆਵਾਂ ਬੇਨਤੀ ਹੈ ਜੇ ਉਹ ਸੁਣਾ ਸਕੋ ਵੈਸੇ ਗਲਾ ਤੁਸੀਂ ਕਿਆ ਖਰਾਬ ਮੈਂ ਬਣਾਵਾਂਗਾ ਹਜ਼ਾਰਾਂ ਮੰਜ਼ਲੀਆਂ ਉਹ ਦੋ ਤਿੰਨ ਸ਼ੇਰ ਜ਼ਰੂਰ ਸੁਣਾ ਪਲੀਜ਼ ਤੋ ਇੱਕ ਮੈਂ ਜਿਹੜੀ ਆਹ ਕਿ ਸ਼ਾਇਰੀ ਕਈ ਵਾਰੀ ਸਮਝ ਆਉਣ ਦੀ ਗੱਲ ਹੈ ਤੇ ਮੈਂ ਕਹਿੰਦਾ ਹੁਣ ਕਿ ਘਰਦਿਆਂ ਨੂੰ ਨਾ ਹੀ ਸਮਝ ਆਵੇ ਤਾਂ ਠੀਕ ਹੈ ਸੋ ਮੇਰੀ ਇੱਕ ਗਜ਼ਲ ਸੀ ਇੱਦਾਂ ਕਿ ਹੈ ਮੇਰੇ ਸੀਨੇ 'ਚ ਕੰਪਨ ਮੈਂ ਇਮਤਿਹਾਨ 'ਚ ਹਾਂ
ਹੈ ਮੇਰੇ ਸੀਨੇ ਚ ਕੰਪਨ ਮੈਂ ਇਮਤਿਹਾਨ ਚ ਹਾਂ ਮੈਂ ਖਿੱਚਿਆ ਤੀਰ ਹਾਂ ਐ ਪਰ ਅਜੇ ਕਮਾਨ ਚ ਹਾਂ ਮੈਂ ਖਿੱਚਿਆ ਤੀਰ ਹਾਂ ਐ ਪਰ ਅਜੇ ਕਮਾਨ ਚ ਹਾਂ ਹਾਂ ਤੇਗ ਇਸ਼ਕ ਦੀ ਪਰ ਆਪਣੇ ਹੀ ਸੀਨੇ ਕਿਆ ਬਾਤ ਹਾਂ ਤੇਗ ਇਸ਼ਕ ਦੀ ਪਰ ਆਪਣੇ ਹੀ ਸੀਨੇ ਵਿੱਚ ਕਦੇ ਮੈਂ ਖੌਫ ਕਦੇ ਰਹਿਮ ਦੀ ਮਿਆਨ ਕਦੇ ਮੈਂ ਖੌਫ ਕਦੇ ਰਹਿਮ ਦੀ ਮਿਆਨ ਚ ਹਾਂ ਬਚਾਈ ਅੱਜ ਤੂੰ ਕਿਸੇ ਸੀਨੇ ਲੱਗਣੋ ਮੈਨੂੰ ਬਚਾਈ ਅੱਜ ਤੂੰ ਕਿਸੇ ਸੀਨੇ ਲੱਗਣੋ ਮੈਨੂੰ ਕਿ ਅੱਜ ਮੈਂ ਪੰਛੀ ਨਹੀਂ ਤੀਰ ਹਾਂ ਉਡਾਣ ਚ ਹਾਂ ਕਿ ਅੱਜ ਮੈਂ ਪੰਛੀ ਨਹੀਂ ਬਚਾਈ ਅੱਜ ਤੂੰ ਕਿਸੇ ਸੀਨੇ ਲੱਗਣੋ ਮੈਨੂੰ ਕਿ ਅੱਜ ਮੈਂ ਪੰਛੀ ਨਹੀਂ ਤੀਰ ਹਾਂ ਉਡਾਣ ਚ ਹਾਂ ਔਰ ਜ਼ਮੀਨ ਰੱਥ ਹੈ ਮੇਰਾ ਬਿਰਖ ਨੇ ਮੇਰੇ ਪਰਚਮ ਕਿਆ ਬਾਤ ਹੈ ਜ਼ਮੀਨ ਰੱਥ ਹੈ ਮੇਰਾ ਬਿਰਖ ਨੇ ਮੇਰੇ ਪਰਚਮ ਤੇ ਮੇਰਾ ਮੁਕਟ ਹੈ ਸੂਰਜ ਮੈਂ ਬਹੁਤ ਸ਼ਾਨ ਕਿਆ ਬਾਤ ਹੈ ਤੇ ਮੇਰਾ ਮੁਕਟ ਹੈ ਸੂਰਜ ਮੈਂ ਬਹੁਤ ਸ਼ਾਨ ਚ ਹਾਂ ਔਰ ਇੱਕ ਜਗ੍ਹਾ ਕਿ ਜਿਹੜੀ ਮੈਂ ਜਿੱਥੋਂ ਮੈਨੂੰ ਗਜ਼ਲ ਯਾਦ ਆਈ ਕਿ ਛੁਪਾ ਕੇ ਰੱਖਦਾ ਹਾਂ ਤੈਥੋਂ ਮੈਂ ਤਾਜ਼ੀਆਂ ਨਜ਼ਮਾਂ ਛੁਪਾ ਕੇ ਰੱਖਦਾ ਹਾਂ ਤੈਥੋਂ ਮੈਂ ਤਾਜ਼ੀਆਂ ਨਜ਼ਮਾਂ ਮਤਾਂ ਤੂੰ ਜਾਣ ਕੇ ਰੋਵੇਂ ਮੈਂ ਕਿਸ ਜਹਾਨ ਚ ਹਾਂ ਮਤਾਂ ਤੂੰ ਜਾਣ ਕੇ ਰੋਵੇਂ ਮੈਂ ਕਿਸ ਜਹਾਨ ਚ ਹਾਂ ਔਰ ਇੱਕ ਸ਼ੇਰ ਕਿਹਾ ਕਿ ਆਖਰੀ ਸ਼ੇਰ ਪੜ੍ਹਦਾ ਕਿ ਇਹ ਲਫ਼ਜ਼ ਮੇਰੇ ਨਹੀਂ ਪਰ ਇਹ ਵਾਕ ਮੇਰਾ ਲਫ਼ਜ਼ ਸ਼ਬਦ ਲਫ਼ਜ਼ ਪਹਿਲੇ ਸੀ ਜੀ ਮੈਂ ਸਿਰਫ ਵਾਕ ਬਣਾਇਆ ਇਹ ਲਫ਼ਜ਼ ਮੇਰੇ ਨਹੀਂ ਪਰ ਵਾਕ ਮੇਰਾ ਹੈ ਜਾਂ ਖਬਰੇ ਇਹ ਵੀ ਨਹੀਂ ਐਵੇਂ ਮੈਂ ਗੁਮਾਨ ਜਾਂ ਖਬਰੇ ਇਹ ਵੀ ਨਹੀਂ ਐਵੇਂ ਮੈਂ ਗੁਮਾਨ ਤੇ ਉਹ ਇੱਕ ਛੋਟੀ ਜਿਹੀ ਨਜ਼ਮ ਮੈਨੂੰ ਹਾਸ਼ਮ ਮਾਂ ਵਾਲੇ ਨਜ਼ਮਾਂ ਤੋਂ ਮੈਨੂੰ ਯਾਦ ਸੀ ਕਿ ਮੈਂ ਲਿਖਿਆ ਕਿ ਮੇਰੀ ਮਾਂ ਨੂੰ ਮੇਰੀ ਕਵਿਤਾ ਸਮਝ ਨਾ ਆਈ ਮੇਰੀ ਮਾਂ ਨੂੰ ਮੇਰੀ ਕਵਿਤਾ ਸਮਝ ਨਾ ਆਈ ਭਾਵੇਂ ਮੇਰੀ ਮਾਂ ਬੋਲੀ ਵਿੱਚ ਲਿਖੀ ਹੋਈ ਸੀ ਮੇਰੀ ਮਾਂ ਨੂੰ ਮੇਰੀ ਕਵਿਤਾ ਸਮਝ ਨਾ ਆਈ ਭਾਵੇਂ ਮੇਰੀ ਮਾਂ ਬੋਲੀ ਵਿੱਚ ਲਿਖੀ ਹੋਈ ਸੀ ਉਹ ਤਾਂ ਕੇਵਲ ਇੰਨਾ ਸਮਝੀ ਪੁੱਤ ਦੀ ਰੂਹ ਨੂੰ ਦੁੱਖ ਉਹ ਤਾਂ ਕੇਵਲ ਇੰਨਾ ਸਮਝੀ ਪੁੱਤ ਦੀ ਰੂਹ ਨੂੰ ਦੁੱਖ ਹੈ ਕੋਈ ਪਰ ਇਸਦਾ ਦੁੱਖ ਮੇਰੇ ਹੁੰਦਿਆਂ ਆਇਆ ਕਿੱਥੇ ਪਰ ਇਸਦਾ ਦੁੱਖ ਮੇਰੇ ਹੁੰਦਿਆਂ ਆਇਆ ਕਿੱਥੋਂ ਨੀਜ ਲਗਾ ਕੇ ਦੇਖੀ ਮੇਰੀ ਅਨਪੜ੍ਹ ਮਾਂ ਨੇ ਮੇਰੀ ਕਵਿਤਾ ਦੇਖੋ ਲੁਕੋ ਕੁੱਖੋਂ ਜਾਏ ਮਾਂ ਨੂੰ ਛੱਡ ਕੇ ਦੁੱਖ ਕਾਗਤਾਂ ਨੂੰ ਕਿਆ ਬਾਤ ਨੀਜ ਲਗਾ ਕੇ ਦੇਖੀ ਮੇਰੀ ਅਨਪੜ੍ਹ ਮਾਂ ਨੇ ਮੇਰੀ ਕਵਿਤਾ ਦੇਖੋ ਲੁਕੋ ਕੁੱਖੋਂ ਜਾਏ ਮਾਂ ਨੂੰ ਛੱਡ ਕੇ ਦੁੱਖ ਕਾਗਜ਼ਾਂ ਨੂੰ ਦੱਸਦੇ ਨੇ ਮੇਰੀ ਮਾਂ ਨੇ ਕਾਗਜ਼ ਚੁੱਕ ਸੀਨੇ ਨੂੰ ਲਾਇਆ ਖਬਰੇ ਇੱਦਾਂ ਹੀ ਕੁਛ ਮੇਰੇ ਨੇੜੇ ਹੋਵੇ ਮੇਰਾ ਚਾਇਆ ਮੇਰੀ ਮਾਂ ਨੂੰ ਮੇਰੀ ਤੋ ਮੈਂ ਜਗਵਿੰਦਰ ਨੇ ਜਿਹੜੀ ਗਜ਼ਲ ਕਹੀ ਆ ਉਹਦੇ ਦੋ ਚਾਰ ਸ਼ੇਰ ਪੜ੍ਹ ਸਕਿਆ ਕੁਛ ਗਜ਼ਲਾਂ ਦੀ ਤਰ੍ਹਾਂ ਥੋੜ੍ਹੀ ਗੁੰਝਲਦਾਰ ਹੁੰਦੀ ਹੈ ਕੁਛ ਸਾਦਾ ਹੁੰਦੀ ਹੈ ਤੋ ਮੈਂ ਕੋਸ਼ਿਸ਼ ਕਰਦਾ ਮੈਂ ਬਣਾਵਾਂਗਾ ਹਜ਼ਾਰਾਂ ਵੰਝਲੀਆਂ ਮੈਂ ਸੋਚਿਆ ਸੀ ਮੈਂ ਬਣਾਵਾਂਗਾ ਹਜ਼ਾਰਾਂ ਵੰਝਲੀਆਂ ਮੈਂ ਸੋਚਿਆ ਸੀ ਦੇਖਿਆ ਤਾਂ ਦੂਰ ਤੱਕ ਬਾਂਸਾਂ ਦਾ ਜੰਗਲ ਜਲ ਆਦਮੀ ਦੀ ਪਿਆਸ ਕੈਸੀ ਸੀ ਕਿ ਸਾਗਰ ਕੰਬਦੇ ਸਨ ਆਦਮੀ ਦੀ ਭੁੱਖ ਇੰਨੀ ਸੀ ਕਿ ਜੰਗਲ ਡਰ ਗਿਆ ਸੀ ਕਿਸ ਤਰ੍ਹਾਂ ਦੀ ਦੌੜ ਸੀ ਪੈਰਾਂ 'ਚ ਅੱਖਰ ਰੁਲ ਰਹੇ ਸਨ ਕਿਆ ਬਾਤ ਉਹੀ ਅੱਖਰ
ਜਿਨ੍ਹਾਂ ਅੰਦਰ ਮੰਜ਼ਿਲਾਂ ਦਾ ਪਤਾ ਸੀ ਮੈਂ ਬਣਾਵਾਂਗਾ ਹਜ਼ਾਰਾਂ ਮੰਜ਼ਿਲੀਆਂ ਮੈਂ ਸੋਚਿਆ ਸੀ ਔਰ ਦੋ ਸ਼ੇਰ ਦੇ ਬਾਕੀ ਸੀ ਅੱਗ ਜਦੋਂ ਲੱਗੀ ਮੇਰੇ ਤਨ ਮਨ ਤਾਂ ਮੈਂ ਵੀ ਦੌੜਿਆ ਅੱਗ ਜਦੋਂ ਲੱਗੀ ਮੇਰੇ ਤਨ ਮਨ ਤਾਂ ਮੈਂ ਵੀ ਦੌੜਿਆ ਪਰ ਤੇਰੇ ਨੈਣਾ ਦਾ ਹੰਝੂ ਰਾਤ ਦਰਿਆ ਕਿਆ ਬਾਤ ਹੈ ਵਾਹ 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 ਸੀ ਮੁੜਤਾ ਆਈਆਂ ਮੱਛਲੀਆਂ ਆਖਰ ਨੂੰ ਪੱਥਰ ਚਟਕੇ ਕਿਆ ਬਾਤ ਹੈ ਮੁੜਤਾ ਆਈਆਂ ਮੱਛਲੀਆਂ ਆਖਰ ਨੂੰ ਪੱਥਰ ਚਟਕੇ ਪਰ ਉਹਨਾਂ ਦੇ ਮੁੜਨ ਤੱਕ ਪਾਣੀ ਵੀ ਪੱਥਰ ਹੋ ਗਿਆ ਸੀ ਕਿਆ ਬਾਤ ਕਿਆ ਬਾਤ ਮੈਂ ਬਣਾਵਾਂਗਾ ਸੋ ਇੱਕ ਗਜ਼ਲ ਦੇ ਸ਼ੇਰ ਬੜੀ ਸਿੰਪਲ ਜਿਹੀ ਗਜ਼ਲ ਮੈਂ ਬਹੁਤ ਵਾਰੀ ਪੜ੍ਹੀ ਹੈ ਪਰ ਮੈਂ ਦੋ ਤਿੰਨ ਸ਼ੇਰ ਪਾਣੀ ਚਾਹਾਂ ਕਿ ਹੁੰਦਾ ਸੀ ਇੱਥੇ ਸ਼ਖਸ ਇੱਕ ਸੱਚਾ ਕਿੱਧਰ ਕਿੱਧਰ ਗਿਆ ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਛੱਡ ਗਿਆ ਹੁੰਦਾ ਸੀ ਇੱਥੇ ਸ਼ਖਸ ਇੱਕ ਸੱਚਾ ਕਿੱਧਰ ਗਿਆ ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਇਸ ਪੱਥਰਾਂ ਦੇ ਸ਼ਹਿਰ ਚੋਂ ਜਦ ਦੋ ਦਿਲਾਂ ਨੂੰ ਜੋੜਦੀ ਇੱਕ ਤਾਰ ਟੁੱਟ ਗਈ ਜਦ ਦੋ ਦਿਲਾਂ ਨੂੰ ਜੋੜਦੀ ਇੱਕ ਤਾਰ ਟੁੱਟ ਗਈ ਸਾਜ਼ਿੰਦੇ ਪੁੱਛਦੇ ਸਾਜ਼ ਨੂੰ ਨਗਮਾ ਕਿੱਧਰ ਗਿਆ ਇਸ ਪੱਥਰਾਂ ਦੇ ਸ਼ਹਿਰ ਚੋਂ ਪਲਕਾਂ ਵੀ ਖੂਬ ਲੰਮੀਆਂ ਕਜਲਾ ਵੀ ਖੂਬ ਪਰ ਪਲਕਾਂ ਵੀ ਖੂਬ ਲੰਮੀਆਂ ਕਜਲਾ ਵੀ ਖੂਬ ਪਰ ਉਹ ਤੇਰੇ ਸੋਹਣੇ ਨੈਣਾਂ ਦਾ ਸੁਪਨਾ ਇਸ ਪੱਥਰਾਂ ਦੇ ਸ਼ਹਿਰ ਚੋਂ ਸਭ ਨੀਰ ਗੰਧਲੇ ਸ਼ੀਸ਼ੇ ਧੁੰਦਲੇ ਹੋਏ ਇਸ ਤਰ੍ਹਾਂ ਸਭ ਨੀਰ ਗੰਧਲੇ ਸ਼ੀਸ਼ੇ ਧੁੰਦਲੇ ਹੋਏ ਇਸ ਤਰ੍ਹਾਂ ਹਰ ਸ਼ਬਦ ਪੁੱਛਦਾ ਏ ਮੇਰਾ ਚਿਹਰਾ ਕਿੱਧਰ ਗਿਆ ਇਸ ਪੱਥਰਾਂ ਦੇ ਸ਼ਹਿਰ ਚੋਂ ਸਿੱਖਾਂ ਮੁਸਲਮਾਨਾਂ ਅਤੇ ਹਿੰਦੂਆਂ ਦੀ ਭੀੜ ਵਿੱਚ ਸਿੱਖਾਂ ਮੁਸਲਮਾਨਾਂ ਅਤੇ ਹਿੰਦੂਆਂ ਦੀ ਭੀੜ ਵਿੱਚ ਰੱਬ ਢੂੰਡਦਾ ਫਿਰਦਾ ਮੇਰਾ ਬੰਦਾ ਕਿੱਧਰ ਗਿਆ ਵਾਹ ਵਾਹ ਵਾਹ
ਰੱਬ ਢੂੰਡਦਾ ਫਿਰਦਾ ਤੁਖ ਦੀ ਜ਼ਮੀਨ ਉੱਠ ਕੇ ਅਰਸ਼ਾਂ ਤੇ ਪਹੁੰਚ ਕੇ ਤੁਖ ਦੀ ਜ਼ਮੀਨ ਉੱਠ ਕੇ ਅਰਸ਼ਾਂ ਤੇ ਪਹੁੰਚ ਕੇ ਤੂੰ ਆ ਖਿਲਾ ਨੂੰ ਪੁੱਛਦਾ ਅੱਲਾ ਕਿਧਰ ਗਿਆ ਇਸ ਪੱਥਰਾਂ ਦੇ ਸ਼ਹਿਰ ਚੋਂ ਔਰ ਮਮਤਾ ਇਸ਼ਕ ਪਾਤਰ ਨੂੰ ਜਾਣ ਜਾਣ ਕੇ ਪੁੱਛਦੀ ਅੱਜ ਹਵਾ ਪਾਤਰ ਨੂੰ ਜਾਣ ਜਾਣ ਕੇ ਪੁੱਛਦੀ ਅੱਜ ਹਵਾ ਰੇਤਾ ਤੇ ਤੇਰਾ ਨਾਮ ਸੀ ਲਿਖਿਆ ਕਿਧਰ ਗਿਆ ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿਧਰ ਗਿਆ ਇਸ ਪੱਥਰਾਂ ਦੇ ਸ਼ਹਿਰ ਚੋਂ ਦੋਸਤੋ ਇਹ ਤਾਂ ਨਹੀਂ ਕਰੀਦਾ ਚੁੱਪਚਾਪ ਲੰਘ ਜਾਣਾ ਬਿਨ ਚਾਪ ਲੰਘ ਜਾਣਾ ਕਿਆ ਬਾਤ ਹੈ ਅਗਲੇ ਨੂੰ ਡੋਬ ਗਹਿਰਾ ਤੇ ਆਪ ਲੰਘ ਜਾਣਾ ਵਿੱਚ ਜਾਣ ਜਦ ਦੋਰੂਹਾਂ ਕੱਲਿਆ ਨਹੀਂ ਤਰੀਦਾ ਇਹ ਤਾਂ ਨਹੀਂ ਕਰੀਦਾ ਬਸ ਆਖਰੀ ਬੰਦ ਪੜ੍ਹਦਾ ਟਾਈਮ ਬਹੁਤ ਮੈਂ ਲੁਧਿਆਣੇ ਜਾਣਾ ਤਾਂ ਆਖਰੀ ਬੰਦ ਸੀਗਾ ਸਵੇਰੇ ਬਠਿੰਡੇ ਜਾਣਾ ਪਰ ਸਭ ਦੱਸ ਨਹੀਂ ਰਹੇ ਜੀ ਇਰਸ਼ਾਦ ਸਰ ਵੇਲੇ ਤਾਂ ਲੰਘ ਜਾਂਦੇ ਮੇਲੇ ਤਾਂ ਲੱਗਦੇ ਰਹਿੰਦੇ ਕਿਆ ਬਾਤ ਵੇਲੇ ਤਾਂ ਲੰਘ ਜਾਂਦੇ ਮੇਲੇ ਤਾਂ ਲੱਗਦੇ ਰਹਿੰਦੇ ਕੋਈ ਡੁੱਬ ਜਾਏ ਜਾਂ ਤਰ ਜਾਏ ਦਰਿਆ ਤਾਂ ਵਗਦੇ ਰਹਿੰਦੇ ਕੋਈ ਡੁੱਬ ਜਾਏ ਜਾਂ ਤਰ ਜਾਏ ਦਰਿਆ ਤਾਂ ਵਗਦੇ ਰਹਿੰਦੇ ਡੁੱਬਦੇ ਸੱਜਣ ਨੂੰ ਤੱਕ ਕੇ ਕੰਢੇ ਨਹੀਂ ਖੜੀਦਾ ਇਹਦਾ ਨਹੀਂ ਕਰੀਦਾ ਦੋਸਤੋ ਪਤ ਸਾਹਿਬ ਦੇ ਇਸ ਪੁਰਸੋਜ ਤਰਨਮ ਦੇ ਨਾਲ ਅਸੀਂ ਇਸ ਮੁਸ਼ਾਇਰੇ ਦੇ ਸਿਖਰ ਤੇ ਪਹੁੰਚੇ ਹਾਂ ਜਦੋਂ ਮੈਂ ਵਿਦਿਆਰਥੀ ਸੀ ਇਸੇ ਕਾਲਜ ਦਾ ਤਾਂ ਇੱਕ ਕਵੀ ਦਰਬਾਰ ਉਦੋਂ ਹੋਇਆ ਸੀ ਉਹ ਲਗਭਗ ਦੋ ਪੀੜ੍ਹੀਆਂ ਦੇ ਸੀਨਿਆਂ ਵਿੱਚ ਧੜਕਦਾ ਰਿਹਾ ਰੜਕਦਾ ਰਿਹਾ ਸੁਲਗਦਾ ਰਿਹਾ ਇਹ ਅੱਜ ਭਾਵੇਂ ਵਿਦਿਆਰਥੀ ਬਹੁਤੇ ਜ਼ਿਆਦਾ ਨਹੀਂ ਹੈਗੇ ਪਰ ਇਸ ਮੁਸ਼ਾਇਰੇ ਦੀ ਗੂੰਜ ਉਹਨਾਂ ਵਿਦਿਆਰਥੀਆਂ ਤੱਕ ਵੀ ਪਹੁੰਚੇਗੀ ਸਾਡਾ ਇਹ ਖੂਬਸੂਰਤ ਕਾਲਜ ਇਨਸ਼ਾਅੱਲਾ ਇੰਨਾ ਭਰਿਆ ਹੋਵੇਗਾ ਅਸੀਂ ਇਹ ਦੁਆ ਕਰਦੇ ਹਾਂ ਜਿਹੜੇ ਲੋਕ ਵੀ ਇਸ ਕਾਲਜ ਦੇ ਨਾਲ ਕਿਸੇ ਵੀ ਰੂਪ ਦੇ ਵਿੱਚ ਜੁੜੇ ਹੋਏ ਨੇ ਕਿ ਇੱਥੇ ਜਦੋਂ ਕਦੇ ਫਿਰ ਆਵਾਂਗੇ ਅਸੀਂ ਸਾਬਕਾ ਵਿਦਿਆਰਥੀਆਂ ਦੇ ਤੌਰ 'ਤੇ ਇੱਥੇ ਗੁੰਮ ਜਾਵਾਂਗੇ ਸਾਨੂੰ ਕੋਈ ਪਛਾਣਨ ਵਾਲਾ ਨਹੀਂ ਹੋਏਗਾ ਇਹ ਦੁਆ ਕਰਾਂਗੇ ਅਸੀਂ ਇੰਨੇ ਜ਼ਿਆਦਾ ਵਿਦਿਆਰਥੀ ਇੱਥੇ ਹੋਣ ਰਹਿੰਦੀ ਦੁਨੀਆ ਤੱਕ ਇਹ ਕਾਲਜ ਗਿਆਨ ਦਾ ਚਾਨਣਾ ਬਿਖੇਰਦਾ ਰਹੇ
ਤੁਸੀਂ ਇਸ ਮੁਸ਼ਾਇਰੇ ਨੂੰ ਬਹੁਤ ਗੰਭੀਰਤਾ ਨਾਲ, ਬਹੁਤ ਸੰਜੀਦਗੀ ਦੇ ਨਾਲ ਅਤੇ ਬਹੁਤ ਰੂਹ ਦੇ ਨਾਲ ਸੁਣਿਆ। ਪਰ ਹਰ ਚੀਜ਼ ਜਿਹੜੀ ਆਰੰਭ ਹੁੰਦੀ ਹੈ ਉਹਨੇ ਇੱਕ ਸਿਖਰ ਦੇ ਉੱਤੇ ਪਹੁੰਚਣਾ ਹੁੰਦਾ ਹੈ, ਅਗਲੀ ਵਾਰ ਦੁਬਾਰਾ ਇੱਕ ਆਰੰਭ ਕਰਨ ਦੇ ਲਈ। ਮੈਂ ਹੁਣ आज ही YouTube पर हमारा चैनल वक्त मीडिया ज्वाइन करें। YouTube के सर्च ऑप्शन में जाएं और लिखें WAQT वक्त MEDIA मीडिया, वक्त मीडिया लिखकर हमारे चैनल को सब्सक्राइब करें और घंटी वाला आइकन क्लिक करना ना भूलें, ताकि आपको लेटेस्ट मुशायरे, कवि सम्मेलन, नातिया मुशायरे, जल्द से कॉन्फ्रेंस और दीगर प्रोग्राम की अपडेट घर बैठे मिले। अपने प्रोग्राम की कवरेज वक्त मीडिया के जरिए पूरी दुनिया तक पहुंचाना चाहते हैं तो आज ही हमसे कांटेक्ट करें। हमारा कांटेक्ट नंबर है 9997640286। आप चाहें तो SMS भी कर सकते हैं या WhatsApp भी। मुझे इजाजत दीजिए।